बड़ी बात है दीवार लग दी पी देखो जी माशाल्लाह कितनी सोनी है बात जी। प्यारे दोस्तों ये अरशद वफाई ने छोटा जहा फैन तैयार किया है और मेरे प्यारे दोस्तों ये मिनी फैन तुसी आपे भी तैयार कर सकते हो और 10 मिनट के विच तुसी तैयार कर सकते हो और बहुत घट खर्चा यानी कि 150 से 200 रुपया खर्चा। और प्यारे दोस्तों भावें बैटरी से चलाओ तो भावें तुसी बिजली के चार्जर से चलाओ देखो वीडियो तो हुणे ही बनाओ। जरा ती पखा बनाइए पखा बनाइए निका ठंडी हवा लैनी करनी है गर्मी लगती है ना नाले मच्छर लड़ता। अर्शद साहब आओ जी बनाओ पखा जरा आते हो वेखिए वाला थोड़ा जुगाड़ जी। बिस्मिल्लाहिर्रहमानिर्रहीम शुरू करने हैं वीडियो जी। ए देखो जी ये 4 हॉर्स पावर की मोटर है यानी कि 4 डीसी पावर ये लेइया ऐ भरने ये आम मिल जाते हैं दुकाना दे तू 10 रुपए का 5 रुपए का 7 रुपए का यानी कि इन्ने 10 रुपए का। प्यारे दोस्तों ए असी बैटरी लाई है ए असी बैटरी चार्ज भी कर सकते हैं ठीक है ए तुम वेख सकते बैटरी मोबाइल की है। हाँ जी ये मोबाइल की बैटरी है ए मैं जुगाड़ नाल ही बनाया और इनू किवें जरा ना जरा कि डड्डू चार्जर टैप वह भी तुहानू बना के दसांगा तुसी घर दे विच जे जिन्हां दे मतलब कि बैटरियां इस तरह चार्ज मोबाइल नहीं होंदियां वो डड्डू चार्जर भी बना के दसांगा तुहानू मैं वीडियो दे विच। ऐ उस तरह की जुगाड़ बनाया एना तारां दे नाल असी लानी है तार यानी कि चार्ज कर लैनी बैटरी ए तुसी कोई भी लीड घर दे विच जिहड़ी है ना खराब हो जाती है नहीं लगती मोबाइल चार्ज नहीं करती उहो जी लीड लै के ते अगों कट लैणा वो अक्सर अगू ही खराब हुई होंगे तो उन्होंने कट के यह चीज़ जी तारा कड़ लैनिया ने ए दोस्तों वेखो कि यह जी लाल तार है ना ये जमा की है तो यह मनफी की है तो यो ही ना नैगेटिव पॉजिटिव ये जी तो वेख के लानी है तो इनू तो चार्ज कर लेना करना इस तरह ला के अडैप्टर के इनू तो चार्ज कर लेना करना ठीक है। मेरे प्यारे दोस्तों चार्ज भी हो जाती है और ये असी बना लगे हैं जुगाड़ पखा कि बत्ती ना होए अक्सर गर्मियों के बहुत लोड शेडिंग होंगी है तो वो वजह तो करके ना तो बड़ा मुश्किल का सामना करना पैंदा मच्छर खाता है गर्मी लगती है तो फिर गुजारा करने वास्ते ना यह लाओ बच्चों नूं भी ला के दो और दस्ती घर बन जाता 100 रुपये का सारा फार्मूला जी 40 रुपए की मोटर 10 रुपए के पर यानी कि 40 नहीं है 50 रुपए की है 50 रुपए की मोटर 10 रुपए के पर। मेरे प्यारे दोस्तों ये जरा हो गया 60 रुपए का तो 60 रुपये थोड़े लगने ने लीड अक्सर खराब मिल जानी है तुहानू तो बैटरी है ना जी ये भी तुहानू मिल जाती है सस्ती बैटरी ठीक है कोई एड्डी महंगी नहीं है 250 की बैटरी 200 रुपए की आम मिल जाती है। दोस्तों ये जुगाड़ जरूर घर के बना लो क्योंकि बत्ती का तो पता नहीं हूँ कि वेले टुर जाए तो फिर गर्मियों के दिन आते पे ने यह हूँ सीजन है गर्मी का तो सीजन के जरा ना अक्सर यहोजे काम कर लेने चाहिए ने आपे। प्यारे दोस्तों यह तार लैनी है यह सिल्वर की तार है जिधर इन लिफाओगे उधर इन्हें लिख जाना ठीक है यह तार लै लैनी है तो इनू असी इस तरह करके ना तो यह एक प्लास्टिक के पैप का टोटा कटिया था तो मैं दसना कायलों कटिया था ये तुम्हें पता ही अभी जुगाड़ बनाते रहने भी कोई जुगाड़ ही कम तो यह देखो कि ए पैप का टोटा कट लिया इनू ना यह कट के ना थोड़ा जहा तो इनू असी गर्म कर लिया ही लैटर बाल के इस तरह गर्म करके तो जनाब इनू ये उत्ते चाढ़ना ये इंज ठीक है आसानी के ही चढ़ जाएगा एक गर्म इस वास्ते किया कि यह बिचों तार भी लंघानी जगह नहीं सी इन्नी तो थोड़ी जी जगह बनाने वास्ते। और प्यारे दोस्तों यह बड़ा प्यारा जुगाड़ जो देखो तुम थोड़ी अखा के सामने जुगाड़ ला लगा इस तरह करके तार ला लैनी है बिच ये तार इन्नी कर ला लैनी है जी ए चढ़ा चढ़ जाए इंज करके घुट के इनू चाढ़ लैनी है टैट कर लैनी है नाल ठीक हो गया। और ये प्यारे दोस्तों यह जी साडा किड्डा प्यारा फार्मूला जुगाड़ जी जी। प्यारे दोस्तों यह तुम देख सकते हो कि तार भी असी लै ली है ये एक लाल कढ़ लैनी है तो एक कढ़ लैनी है काली ए दोवें तारा ला लैनिया ने ठीक है जमा नफी की तार असी ला लैनी है। हूँ जी इतने चढ़ लैने पैप ये इन्हां दोनों नूं विच लै लैना ऐ सारा पैप भी चढ़ गया नूं तार भी लग गई है चलो।
ਜਰਾ ਚੱਲ ਵੇ ਇਹ ਸਮਝੇ ਸਮਝੇ ਪਤਾ ਚੱਲ ਫਿਰ ਬਣ ਲੈਂਦੇ ਪਤਾ ਲੱਗ ਜਾਂਦੇ ਫਿਰ ਹੁਣ ਆਈ ਤਾਰ ਜਿੰਨੀ ਰੱਖਣੀ ਹੋਈ ਤੁਸੀਂ ਰੱਖ ਲੈਣੀ ਆ ਫਾਲਤੂ ਬੇਸ਼ੱਕ ਕੱਟ ਦਿਓ ਇਹਨੂੰ ਇਸ ਤਰ੍ਹਾਂ ਕਰਕੇ ਨਾ ਤੇ ਹੁਣ ਲਾਵਾਂਗੇ ਭਾਰ ਪੱਖਾ ਲਾਉਣ ਲੱਗਿਆ ਨਾ ਇਹ ਇੰਜ ਕਰਕੇ ਭਾਰ ਲਾਉਣਾ ਠੀਕ ਹੋ ਗਿਆ ਤੇ ਹੁਣ ਇਹਨੂੰ ਅਸੀਂ ਲਾਉਂਦੇ ਹਾਂ ਇਹ ਬੈੱਡ ਪੰਖਾ ਬਣ ਗਿਆ ਸਾਡਾ ਜਨਾਬ ਇਹਨੂੰ ਚਲਾਓ ਨਾ ਥੋੜ੍ਹੀ ਬਾਅਦ ਚਾਹੀਦੀ ਹੋਏ ਤੇ ਇਹਨੂੰ ਚਲਾਓ ਇੱਕ ਤਾਂ ਬਿਜਲੀ ਦਾ ਖਰਚਾ ਕੋਈ ਨਹੀਂ ਠੀਕ ਹੈ ਬਿਜਲੀ ਬਚੇ ਉਹਦੀ ਤੇ ਬੱਚੇ ਵੀ ਖੁਸ਼ ਦੋਨਾਂ ਤਾਰਾਂ ਨੂੰ ਨਹੇੜ ਲਵਾਂਗੇ ਆਪਸ ਚ ਸਾਡੇ ਸਾਡੇ ਕਰ ਲਾਂਗੇ ਜੁੜੀ ਹੈ ਨਾ ਲਾ ਕੇ ਦੱਸਣ ਲੱਗਾ ਧੀ ਤੈਨੂੰ ਹੈ ਵੇਖੋ ਇਹਨੂੰ ਇੰਜ ਵੀ ਕਰਕੇ ਤਾਰ ਨੂੰ ਗਰਮ ਕਰਕੇ ਵੀ ਲਾ ਸਕਦੇ ਹੋ ਠੀਕ ਹੈ ਸੌਖੀ ਲੈ ਜਾਏਗੀ ਖਰਾਬ ਵੀ ਨਹੀਂ ਹੋਏਗੀ ਨਹੀਂ ਸਕਦਾ ਥੋੜ੍ਹੀ ਗਰਮ ਕਰਨੀ ਹੈ ਨਾ ਇਹ ਇਹ ਵੇਖਿਓ ਜੀ ਹੁਣ ਸਾਡਾ ਪੱਖਾ ਸਰਲਾਟੇ ਕੱਢੇਗਾ ਅਫੜਿਓ ਜੀ ਇਹ ਜੀ ਤਾਰਾਂ ਟੋਚਨ ਕਰਕੇ ਤੁਹਾਨੂੰ ਤੇ ਅਸੀਂ ਚਲਾ ਕੇ ਤੁਹਾਨੂੰ ਦੱਸਣ ਲੱਗੇ ਇਹ ਜੀ ਪੁੱਠਾ ਚੱਲ ਗਿਆ ਜੀ ਇਹ ਇਹ ਤਾਰ ਇੱਧਰ ਲਾਉਣੀ ਹੈ ਤੇ ਇਹ ਇੱਧਰ ਲਾਉਣੀ ਹੈ ਦੂਸਰੇ ਪਾਸੇ ਇਹ ਹੁਣ ਜੀ ਵੇਖਿਓ ਜਨੈਰਾਤੀ ਇੱਕ ਮਿੰਟ ਛੱਡੀ ਜਨੈਰਾਤੀ ਕਰ ਲੂੰਗੜੀ ਜੀ ਜੀ ਦੋਸਤੋ ਇਹ ਜਿਹੜੀ ਹੈ ਨਾ ਤਾਰ ਇਹ ਇੱਕ ਦੇ ਨਾਲ ਅਸੀਂ ਲਾਣਾ ਹੈ ਬਟਨ ਦਾ ਕਨੈਕਸ਼ਨ ਯਾਨੀ ਕਿ ਭਾਵੇਂ ਕਾਲੀ ਨਾਲ ਲਾ ਲਓ ਤੇ ਭਾਵੇਂ ਲਾਲ ਨਾਲ ਲਾ ਲਓ ਅਸੀਂ ਲਾਲ ਨਾਲ ਲਾ ਲੈਂਦੇ ਹਾਂ ਠੀਕ ਹੋ ਗਿਆ ਇਹਨੂੰ ਇੱਥੋਂ ਕੱਟ ਲੈਣਾ ਐ ਵੀ ਮੈਂ ਦੋਸਤਾਂ ਨੂੰ ਕਹਿ ਰਿਹਾ ਕਿ ਭਾਵੇਂ ਤੇ ਤੁਸੀਂ ਕਾਵੀਏ ਨਾ ਟਾਂਕਾ ਲਾ ਲਿਓ ਤੇ ਭਾਵੇਂ ਇਸ ਤਰ੍ਹਾਂ ਜਿਹੜਾ ਇਹਨੂੰ ਲਾ ਸਕਦੇ ਹੋ ਜਿਵੇਂ ਦਾ ਤੁਹਾਡਾ ਬਟਨ ਹੋਏਗਾ ਉਸ ਹਿਸਾਬ ਤੁਸੀਂ ਕਰ ਲੈਣਾ ਠੀਕ ਹੈ ਇੱਧਰ ਇਹਨੂੰ ਕੱਟ ਲਿਆ ਕੱਟ ਕੇ ਤੇ ਇਹਨੂੰ ਅਸੀਂ ਕੱਢ ਲਿਆ ਤਾਰ ਨੂੰ ਇੱਧਰੋਂ ਇਹਨੂੰ ਕੱਢ ਲੈਂਦੇ ਇਹ ਹੁਣ ਤਾਰਾਂ ਨੂੰ ਛਿੱਲ ਕੇ ਅਸੀਂ ਇਸ ਤਰ੍ਹਾਂ ਲਾਵਾਂਗੇ ਇੱਕ ਤਾਰ ਨੂੰ ਇਹ ਲੱਗਣਾ ਹੁੰਦਾ ਕਨੈਕਸ਼ਨ ਠੀਕ ਹੈ ਇਹਨੂੰ ਇਸ ਤਰ੍ਹਾਂ ਕਰਕੇ ਇਹਦੀ ਮਰੋੜੀ ਤੇ ਲੈਂਦੇ ਹਾਂ ਇੱਥੇ ਇੰਜ ਕਰਕੇ ਮਜ਼ਬੂਤ ਦਿਓ ਕਿਉਂਕਿ ਸਪਾਰਕ ਨਾ ਕਰੇ ਉਧਰੋਂ ਐਸੀ ਲਾਲ ਤਾਰ ਨੂੰ ਇੱਧਰ ਲਾ ਲੈਣਾ ਠੀਕ ਹੈ ਇਹੋ ਹੀ ਕਨੈਕਸ਼ਨ ਹੁੰਦਾ ਜੇ ਵੱਡੇ ਬਟਨ ਹੋਣ ਛੋਟੇ ਹੋਣ ਕੋਈ ਵੀ ਆਫ ਆਉਣ ਦਾ ਬਟਨ ਹੈ ਨਾ ਕਨੈਕਸ਼ਨ ਦਾ ਤਰੀਕਾਕਾਰ ਇੱਕ ਹੀ ਹੁੰਦਾ ਠੀਕ ਹੈ ਇਹ ਸਾਡਾ ਬਟਨ ਲੱਗ ਗਿਆ ਜੀ ਇਹ ਹੁਣ ਤੁਹਾਨੂੰ ਮੈਂ ਅੱਜ ਵੀ ਚਲਾ ਕੇ ਦੱਸ ਦੇਣਾ ਇੱਕ ਵਾਰੀ ਬਟਨ ਦੇ ਨਾਲ ਵੀ ਇਹ ਫੜੋ ਜੀ ਜਨੈਰਾ ਧੀ ਵੱਲ ਨੂੰ ਕਰਨੀ ਅੱਜ ਅੱਜ ਵਾਹ ਦਾ ਪਤਾ ਲੱਗਣ ਜਨੈਰਾ ਮੈਂ ਫੜਨੀ ਹਾਂਜੀ ਫਿਰ ਤੂੰ ਕਿਤੇ ਲਾ ਦੇਗੀ ਨਾ ਦੇਖੋ ਜੀ ਇਹ ਆਨ ਹੋ ਗਿਆ ਲੋ ਜੀ ਹੁਣ ਇਹ ਕਿਵੇਂ ਲਾਣਾ
ਇਹ ਨਾਜ਼ਰੀ ਨੂੰ ਦੱਸਨੇ ਆ ਅਸੀਂ ਹੁਣ ਆਪਣੀ ਸਕੀਮ ਲਾ ਕੇ ਤੇ ਐਕਸਲ ਲਾਣਾ ਬੈੱਡ ਦੇ ਨਾਲ ਹੀ ਫਿੱਟ ਕਰਨੇ ਆ ਠੀਕ ਹੈ ਇੱਥੋਂ ਇਹਨੂੰ ਇੰਜ ਕਰਕੇ ਥੱਲੇ ਥੱਲੇ ਹਵਾ ਦੇਗਾ ਇਹ ਵੇਖੋ ਜੀ ਕਿਵੇਂ ਕਰਨੇ ਆ ਟਾਂਕੇ ਲਾਣ ਵਾਸਤੇ ਵੀ ਕਿ ਨਹੀਂ ਇਹ ਇਹਦੇ ਵੀ ਸਟਾਕ ਕਰਨ ਲੱਗੇ ਕਾਵੀ ਨਾਲ ਉਂਜਣੀ ਇਸਤੇਮਾਲ ਕੀਤਾ ਇਹ ਵੇਖੋ ਸਾਡਾ ਅਸੀਂ ਹੋਰ ਜੁਗਾੜ ਲਾਣ ਲੱਗੇ ਇੱਥੇ ਲਾਉਣ ਵਾਸਤੇ ਵਾਸ਼ਲ ਨਾਲ ਤੇ ਪੇਜ ਨਾਲ ਇਹ ਤਾਰ ਨੂੰ ਇੰਜ ਕਰਕੇ ਨਹੀਂ ਤੇ ਦੋਹਰਿਆਂ ਕਰਕੇ ਨਾ ਤੇ ਬਣਾ ਲਾਂਗੇ ਉਹਦੇ ਵਿੱਚ ਆਉਣ ਵਾਸਤੇ ਇਹ ਇਹਨੂੰ ਹੁਣ ਅਸੀਂ ਫਾਲਤੂ ਤਾਰ ਨੂੰ ਕੱਟ ਲੈਂਦੇ ਹਾਂ ਫੜ ਪਲਾਸ ਇੱਥੋਂ ਅਸੀਂ ਕੱਟ ਲੈਂਦੇ ਹਾਂ ਇਹ ਸਿਲਵਰ ਦੀ ਤਾਰ ਤਾਂ ਲਾਈਏ ਜਿੱਧਰ ਨੂੰ ਮਰਜ਼ੀ ਇਹਨੂੰ ਅਸੀਂ ਮੋੜ ਸਕਦੇ ਹਾਂ ਆਪਣੀ ਮਰਜ਼ੀ ਦੇ ਨਾਲ ਸਾਡੇ ਕੋਲ ਇਹ ਦੋ ਵਾਸ਼ਲਾਂ ਨੇ ਪਲਾਸਟਿਕ ਦੀਆਂ ਠੀਕ ਹੈ ਇਹਨਾਂ ਦੇ ਅਸੀਂ ਸੁਰਾਖ ਕਰਨਾ ਹੈ ਇਹ ਵੀ ਬਣਾ ਜਾਈਏ ਇੱਥੇ ਇੰਜ ਕਰਕੇ ਸੁਰਾਖ ਕਰ ਲਿਆ ਠੀਕ ਹੈ ਪੇਜ ਸਾਂਝੇ ਨਾਲ ਲਾਂਗੇ ਜੀ ਅਤੇ ਇਹਨੂੰ ਇੱਧਰ ਕਰ ਲਿਆ ਤੱਤੇ ਜੋ ਕੰਮ ਇਹਨੂੰ ਇੱਥੇ ਕਰ ਲਿਆ ਤਿਆਰ ਨਾ ਕਰਿਓ ਕਿਤੇ ਹੱਥ ਨਾ ਸਾੜ ਲਿਓ ਇਹ ਜੀ ਅਸੀਂ ਇੱਕ ਵਾਸ਼ਲ ਥੱਲੇ ਰੱਖਾਂਗੇ ਅਤੇ ਕੁੱਤੇ ਰੱਖਾਂਗੇ ਆ ਦੋ ਵਾਸ਼ਲਾਂ ਨੇ ਸਾਡੇ ਕੋਲ ਫਿਰ ਇਹਨੂੰ ਕੱਸਾਂਗੇ ਅਤੇ ਇਹ ਨੇੜੇ ਕਰਕੇ ਵਹਾ ਵੀ ਨਾਜ਼ਰੀ ਨੂੰ ਅਸੀਂ ਕੱਸਣ ਕਿੱਥੇ ਲੱਗੇ ਹਾਂ ਇੱਥੇ ਅਸੀਂ ਕੱਸਾਂਗੇ ਜੀ ਠੀਕ ਹੈ ਪੇਜ ਇਹਨੂੰ ਅਸੀਂ ਅੱਛੇ ਤਰੀਕੇ ਨਾਲ ਕੱਸ ਲੈਣਾ ਇੱਥੇ ਠੀਕ ਹੋ ਗਿਆ ਸਿਲਵਰ ਦੀ ਤਾਰ ਦਾ ਇਹ ਫਾਇਦਾ ਕਿ ਇਹਨੂੰ ਤੁਸੀਂ ਥੱਲੇ ਨੂੰ ਕਰ ਸਕਦੇ ਹੋ ਜਿੱਧਰ ਨੂੰ ਮਰਜ਼ੀ ਇਹ ਇੰਜ ਕਰਕੇ ਲਫਾ ਕੇ ਕਰ ਲਿਆ ਕਿਉਂ ਜੀ ਆਪਣੇ ਜੀ ਜਿੱਧਰ ਪੈਣਾ ਉੱਧਰ ਕਰ ਲਿਆ ਠੀਕ ਹੈ ਲੇਟਣਾ ਤੇ ਇੱਥੇ ਕਰ ਲਓ ਤੁਹਾਨੂੰ ਸਿੱਧੀ ਹਵਾ ਤੁਹਾਡੇ ਉੱਤੇ ਲੱਗੇ ਇੱਥੇ ਨਾ ਮੱਛਰ ਤੁਹਾਨੂੰ ਪਏਗਾ ਕਿਉਂਕਿ ਥੋੜ੍ਹੀ ਜਦੋਂ ਗਰਮੀ ਹੁੰਦੀ ਹੈ ਨਾ ਜਾਂ ਬੱਤੀ ਟੁਰ ਜਾਂਦੀ ਹੈ ਫਿਰ ਤੇ ਮਜਬੂਰੀ ਹੁੰਦੀ ਹੈ ਨਾ ਤਾਂ ਥੋੜ੍ਹੀ ਹਵਾ ਨਾਲ ਵੀ ਗੁਜ਼ਾਰਾ ਕਰਨਾ ਅਤੇ ਮੇਰੇ ਪਿਆਰੇ ਦੋਸਤੋ ਇਹਦੀ ਥੋੜ੍ਹੀ ਹਵਾ ਨਹੀਂ ਠੀਕ ਹਵਾ ਆ ਪੂਰਾ ਗੁਜ਼ਾਰਾ ਕਰੇਗੀ ਔਰ ਬਾਕੀ ਜਿਸਮ 'ਤੇ ਚਾਦਰ ਹੁੰਦੀ ਹੈ ਜ਼ਿਆਦਾਤਰ ਹੱਥ ਅਤੇ ਮੂੰਹ ਇਹ ਮੱਛਰ ਖਾਂਦਾ ਪਾਵਾਂ ਉਹ ਜਨਾਬ ਤੁਹਾਨੂੰ ਇੱਥੇ ਵਹਾ ਲੱਗੇਗੀ ਨਾ ਮੱਛਰ ਲੜੇਗਾ ਔਰ ਨਾ ਗਰਮੀ ਲੱਗੇਗੀ ਠੀਕ ਹੈ ਹੁਣ ਇਹਨੂੰ ਅਸੀਂ ਕੀ ਕਰਨਾ ਕਿ ਸਾਡੀ ਬੈਟਰੀ ਕਿੱਥੇ ਜੀ ਜੀ ਦੋਸਤੋ ਇਹ ਅਸੀਂ ਛਾਪਰ ਲੈਣਾ ਇਹਨੂੰ ਤਾਰਾਂ ਲਾ ਕੇ ਨਾ ਅਤੇ ਇੱਥੇ ਪਿੱਛੇ ਟੰਗ ਛਾਂਗੇ ਬੈਟਰੀ ਦੇ ਵਿੱਚ ਰਹੇ ਜਦੋਂ ਦਿਲ ਕੀਤਾ ਜਦੋਂ ਚਾਰਜ ਕਿਤੇ ਮੁੱਕੇ ਅਤੇ ਫਿਰ ਇਹਨੂੰ ਅਸੀਂ ਸਕੂਨ ਦੇ ਨਾਲ ਕੱਢ ਕੇ ਨਾ ਅਤੇ ਇਸੇ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਪਹਿਲੇ ਤਾਰਾਂ ਲਾ ਕੇ ਤੈਨੂੰ ਚਾਰਜ ਕਰ ਲੈਣਾ ਫਿਰ ਇਹਦੇ ਵਿੱਚ ਇਹ ਸਮਝੋ ਕਿ ਤੁਹਾਡੇ ਸੈੱਲ ਵੀ ਇੱਥੇ ਕੰਮ ਦੇ ਜਾਂਦੇ ਨੇ ਬੈਟਰੀ ਵੀ ਕੰਮ ਦੇ ਜਾਂਦੀ ਆ 4 ਵੋਲਟ ਨਾ ਕੋਈ ਖਰਚਾ ਨਾ ਬਿਜਲੀ ਦਾ ਤੇ ਘਾਣੀ ਹੈ ਕੋਈ ਨਹੀਂ ਨਾ ਬਿਜਲੀ ਖਰਚ ਹੋਣ ਵਾਲੀ ਇਹ ਤਾਂ ਬਿਜਲੀ ਦਾ ਖਰਚਾ ਹੈ ਹੀ ਨਹੀਂ ਇੰਜ ਕਰਕੇ ਇਹਨੂੰ ਲਾ ਲੈਂਦੇ ਹਾਂ ਤਾਰਾਂ ਨੂੰ ਇਸ ਤਰ੍ਹਾਂ ਮਰੋੜੀ ਦੇ ਲੈਣੀ ਆ ਅਤੇ ਫਿਰ ਇਹਨੂੰ ਕਰ ਲੈਂਦੇ ਹਾਂ ਹਲਕੀ ਜਿਹੀ ਟੇਪ ਦਿਓ ਅੱਜ ਟੇਪ ਟੇਪ ਦੇਵੋ ਟੇਪ ਦੇਵੋ ਅੱਛਾ ਪਰ ਜੇ ਸਾਰਾ ਹਲੋ ਹਲੋ ਇੱਥੇ ਕਟਰ ਹੋਣਾ ਹੀ ਜ਼ਿਆਦਾ ਉਹ ਇਹ ਕਟੋਰ ਇਹਨੂੰ ਟੇਪ ਕਰ ਲੈਂਦੇ ਬਸ ਠੀਕ ਹੈ ਇੱਕ ਤਾਰ ਨੂੰ ਹੀ ਭਾਵੇਂ ਟੇਪ ਕਰ ਲਿਓ ਇਸ ਵਾਸਤੇ ਕਿ ਟੇਪ ਜ਼ਿਆਦਾ ਇਹਨੂੰ ਕਰਨ ਦੀ ਜ਼ਰੂਰਤ ਕੋਈ ਨਹੀਂ ਸਿਰਫ ਇਹ ਹੈ ਕਿ ਦੋਵੇਂ ਤਾਰਾਂ ਆਪਸ 'ਚ ਜੁੜਨ ਨਾ ਬਲਕਿ ਜੁੜਾਂ ਵੀ ਕਰ ਸਕਦੇ ਹੋ ਤੁਸੀਂ ਠੀਕ ਹੈ ਜੀ ਕਿਉਂਕਿ ਤਿਆਰ ਚੰਗੀ ਹੁੰਦੀ ਹੈ ਮੇਰੇ ਚੈਨਲ 'ਤੇ ਬਹੁਤ ਅੱਛੇ ਅੱਛੇ ਜੁਗਾੜ ਨੇ ਤੁਹਾਨੂੰ 700 ਰੁਪਏ 'ਚ ਏਸੀ ਵੀ ਬਣਾ ਕੇ ਦੱਸਿਆ ਦਾ ਮੇਰੇ ਪਿਆਰੇ ਦੋਸਤੋ ਉਹ ਵੀ ਤੁਸੀਂ ਕਦੇ ਸਾਡੀ ਵੀਡੀਓ ਵੇਖੋ ਨਾ ਇਨਸ਼ਾਅੱਲਾ ਉਹ ਵੀ ਤੁਹਾਨੂੰ ਮਜ਼ਾ ਹੀ ਆਏਗਾ ਔਰ ਇਹਨੂੰ ਅਸੀਂ ਜਿਹੜਾ ਨਾ ਇਹ ਛਾਪਰ 'ਚ ਪਾਉਣਾ ਕੋਈ ਮਸਲ ਕੇਲੋ ਇੱਕ ਆਟਾ ਕੋਈ ਲੱਗਾ ਹੋਵੇ ਉੱਧਰ ਜਾਂ ਮਸਲ ਇਹਦੇ ਪਿੱਛੇ ਕਿਸ ਚੀਜ਼ ਨਾਲ ਇੰਜ ਕਰਕੇ ਨਾ ਤੁਸੀਂ ਇਹਨੂੰ ਟੰਗ ਦੇਣਾ ਛਾਪਰ ਨੂੰ ਠੀਕ ਹੈ ਅਤੇ ਇਹਨੂੰ ਚਲਾਓ ਅੱਲਾ ਦੀ ਸਪੁਰਦ ਅਤੇ ਫਿਰ ਸੱਤੇ ਹੀ ਕਰਾਂਗੇ ਇਹ ਦੇਖੋ ਜੀ ਟੰਗ ਦਿੱਤਾ ਇਹ ਇਹ ਬਟਨ ਜੇ ਤੁਹਾਡਾ ਇਹ ਬਟਨ ਤੁਸੀਂ ਇਹਨੂੰ ਆਨ ਕਰਨਾ ਧੀ ਚਲੋ ਧੀ ਇਹ ਇਹ ਲਗਾ ਜੀ ਚੱਲਣ ਦੋਸਤੋ ਇਹ ਇਹ ਜੇ ਇਧਰ ਥੱਲੇ ਵੀ ਕਰ ਸਕਦੇ ਹੋ ਤੁਸੀਂ ਉਧਰ ਨੂੰ ਵੀ ਕਰ ਸਕਦੇ ਹੋ ਜਿਵੇਂ ਮਰਜ਼ੀ ਕਰ ਲੋ ਅਸੀਂ ਵੀ ਵਿੱਚ ਆਉਣੇ ਪਿਆ ਪੱਖੇ ਹੀ ਆਉਣਾ ਪਿਆ ਪੱਖੇ ਹੀ ਠੰਡ ਪੈ ਗਈ ਜੀ ਠੀਕ ਹੈ ਐਵੇਂ ਇੰਨੀ ਹਵਾ ਲੱਗਦੀ ਰਹੀ ਤੇ ਬੰਦਾ ਸੁੱਤਾ ਨੀ ਉੱਠਦਾ ਕਿਉਂ ਜੀ ਸਹੀ ਗੱਲ ਗਰਮੀ ਚ ਇੰਨੀ ਹਵਾ ਵੀ ਕਿੱਥੇ ਜਦੋਂ ਬੱਤੀ ਡੁੱਬ ਜਾਂਦੀ ਆ ਮੇਰਾ ਚੋਣਾ ਕਾਕਾ ਟੀ ਟੀ ਮੇਰਾ ਚੋਣਾ ਕਾਕਾ ਟੀ ਟੀ ਹੈ
ਇਹ ਟੈਸਟਰ ਹੀ ਨਹੀਂ ਕੀਤੀ ਇਹ ਟੈਸਟਰ ਤੀਂ ਕਰਦੇ ਟੈਸਟਰ ਜੀ ਪਿਆਰੇ ਦੋਸਤੋ ਇਹ ਤੁਸੀਂ ਵੇਖ ਲਿਆ ਸਾਡਾ ਜੁਗਾੜ ਪੱਖਾ ਔਰ ਬਿਹਤਰੀਨ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਾਲ ਜਿਹੜਾ ਬੈਲ ਆਈਕਨ ਦਾ ਬਟਨ ਹੈ ਉਹਨੂੰ ਵੀ ਕਲਿੱਕ ਕਰ ਲਓ ਤਾਂ ਕਿ ਸਾਡੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚਦਾ ਰਹੇ ਮੇਰੇ ਪਿਆਰੇ ਨਾਜ਼ਰੀਨ ਇਨਸ਼ਾਅੱਲਾ ਚੰਗੀਆਂ ਚੰਗੀਆਂ ਜੁਗਾੜ ਦੀਆਂ ਵੀਡੀਓ ਸਸਤੇ ਕੰਮ ਤੇ ਬਹੁਤਿਆਂ ਪੈਸਿਆਂ ਵਾਲੇ ਕੰਮ ਥੋੜ੍ਹੀਆਂ ਜਿਹੀਆਂ ਪੈਸੇ 'ਚ ਹੋਣ ਵਾਲੇ ਤੁਹਾਨੂੰ ਅਸੀਂ ਦੱਸਦੇ ਰਹਾਂਗੇ ਅਤੇ ਇਹ ਜਿਹੜੀਆਂ ਸਾਹਮਣੇ ਵੀਡੀਓ ਆ ਗਈਆਂ ਨਾ ਇਹ ਵੀ ਲਾ ਕੇ ਵੇਖੋ ਬਹੁਤ ਕੰਮ ਦੀਆਂ ਵੀਡੀਓ ਜੇ ਤੁਹਾਡੀ ਸਕਰੀਨ 'ਤੇ ਔਰ ਇਹ ਵੇਖੋ ਤੁਸੀਂ ਅਤੇ ਅਗਲੀ ਵੀਡੀਓ ਤੱਕ ਅੱਲਾਹ ਤੁਹਾਨੂੰ ਖੁਸ਼ ਰੱਖੇ ਸਾਨੂੰ ਦਿਓ ਇਜਾਜ਼ਤ ਅੱਲਾਹ ਹਾਫਿਜ਼।